डैडी। हाँ बता। मम्मी चली गई? हाँ मम्मी तेरी चली गई, बता जाना ही सीगा फिर। फिर एक घर का मैंबर एक जाना तो जा भाई, बहुत माड़ी गल हो गई, जाना तो पैने से धीए। सही गल है डैडी, नाले प्रीत ना बेचारी अपनी नानी नू प्यार ही वाला कर दी सी। हुंदा ही है पुत्ता, गल ये है भी इत्थे बैठता किसी ने भी नहीं रहना, तो जाना तो सब नहीं है पुत्ता, प्यार की गल जी है ये वक्री है, याद रही है। हाँ वो तो है, पर डैडी जो ना रब बेउमरा चला जाता बंदे नू उदो दुख होंदा है। यह तो है, उदो तो बड़ा दुख होंदा, यह तो चलो उम्र ले बैठी से सारा कुछ देख लिया, चल फिर भी घरे बैठा भी बंदा चंगा लगता, वो बिना घर सुनना हो जाता है। हाँ ते पुत तू अज कॉलेज गई नहीं थी अजे? डैडी अज मैं कॉलेज जाना नहीं है। क्यों कॉलेज क्यों नहीं जाना पुत्ता, की गल कुछ दुख दे? नहीं डैडी तबीयत तो मेरी ठीक है, बस मेरा दिल नहीं करता अज कॉलेज जाने का। हद हो गई थी, गल दस मैनू, अज तो तेरी माँ भी नहीं घरे हैगी, तू दिल की गल दस की है पुत्त, जे कोई गल है तो मैं खुल के दस दे। डैडी यह जी तो कोई गल नहीं हैगी मम्मी वाली, तो फिर बस मेरा वैसे ही दिल नहीं करता, कल बहुत कुछ हो गया, कल दी ट्राई करी जानी हाँ, आकाश का नंबर भी नहीं लगता पिया, केड़े मुँह नाल कॉलेज जाऊंगी हुण। है कल इहो जिहा की हो गया, सारी गल दस पुत्त की गल है। डैडी पता की होया कल? हाँ जो ना मैं कॉलेज वास्ते घरों निकली सी वरिंदर नाल गड्डी दे विच, तां आकाश इस मोड़ ते आया होया सीगा, असल दे विच उन्हां नूं मैं पहली फोन ला के कहता सी मैं वरिंदर नाल जाऊंगी, ते ओ मैनूं किसे होर मुंडे नाल नहीं देख सकदा। ओ पुत्त मैं इस गल तां मैं भी कहना है भी देख ऐ थोड़ी हुंदा, चल तुहाडा पहला कट्ठे पढ़दे हो, किन्ना तुसीं पढ़दे पढ़दे आ रहे हो, जिहड़ा हुण नवें नवें मुंडे नाल चढ़ना कितें उहदे नाल चढ़ गई कितें ओह ठीक नहीं लगदा पुत्त, मैनूं भी ठीक नहीं लगदा। डैडी मैं की करां तुसीं दस्सो मेरी की गलती है, मम्मी दा हाथ धो के पिछे पै जांदे ने, देख लिया 35 किले जमीन दे आउंदे मुंडा पटवारी लग्गिया है, वरिंदर करके मेरे ते आकाश दे विच भी फर्क पै गया, तुहानूं पता है कल दा आकाश दा फोन भी बंद आ रहा है, मैनूं कुछ समझ च नहीं आ रहा भी मैं आकाश नूं ठुकरा के वरिंदर नाल बैठ गई, मैथों इन्नी वड्डी गलती हो गई, पर डैडी सौं लगे मेरे मन दे विच कोई लालच नहीं हैगा, जे मेरा दिल आकाश नाल मिलिया ना तां आकाश नाल ही मिलिया रहूगा। पुत मैं भी इसे गल ना सहमत हाँ भी मेरी धी का जिथे कित मन करता है मेरी धी नूं कीड़ी जिन्ना दुख ना आवे, जिहड़ी तेरी मन की इच्छा मैनूं सारी गल दस दे, आप वरिंदर ना कहें वरिंदर ना इहदे ना कहें इहदे ना, पर मैनूं ऐ लगता भी वरिंदर आपदी थां सही है पर इत्थे तेरा मन है, तू आपदे मन की गल करती है। डैडी मन की गल मैं दस तो दिती भी मम्मी नूं लालच आया है 35 किलों का, थोनू पता है ना 2-3 सालों तो मैं ते आकाश एक दूजे नूं जानदे आं, हुण तक करे गल इस करके नहीं सी करी क्योंकि उन्होंने बेचारे जॉब नहीं सी मिली, हुण जो तो जॉब मिल गई बस मम्मी का भी एक ही गल ते स्टैंड आ, फिर उहदा ऑफर लैटर नहीं आया हले, उन्हें ज्वाइनिंग नहीं की, हुण मैनूं टेंशन लगी पई है कितें मेरे कारण ना आकाश कुछ कर ना लवे। ये गल मैं भी कहता सी भी तेरे करके कोई नुकसान ना हो जाए, पर धीए जो तेरा मन कहता है भी ये तो नहीं भी अज 2.5 किले है जो नौकरी का आपे 50 किले भी बना सकता हो, ये तो नहीं। पर डैडी मम्मी नूं कौन समझावे हुण, हुण मैं कॉलेज कि डैडी। हाँ कार की दी आई है? मैं लगता वरिंदर आ गया, उसे दी कार लगती है। डैडी ये मैनूं फिर कॉलेज लैके जाने वास्ते आया, मैं इहदे नाल कॉलेज नहीं जाना, तुसीं जाके जवाब दे दो इहनूं। पुत मैं किवें जवाब दे दियां, तेरी मम्मी आखू भी उहनूं जवाब देता तोड़ के, तू ऐ कर मेरी गल सुणदी है, उहनूं पूरे लै जे ना कह दी भी साडे घरे आउण दी लोड़ नहीं भाई, जदों तू आपदे आंटी कोले आ जा कर, बिन झट गलबात करनी कर लिया कर, नहीं साडे घरे आउण दी लोड़ नहीं, तू जा आपदे मूँह नाल गल करके उहनूं गुस्से ना कह दे भी साडे घरे ना आई। डैडी इन्ने गुस्से ना किवें कह सकदे आ, फिर भी थोड़े दोस्त दा मुंडा होया, थोड़ा दोस्त थोड़ा भरा वर्गा ही होया, चल मां करके तां मैनूं किसे पासे भी नहीं फुरना फुरदा, कमली जब खाना पा दे गुड्डी, तू घर का काम कर ला भाई, तैं की लैना कार आके की है ओ, भैने गुडिए आ तू आन लग कपड़े पा ले, ये तेरी भाभी ने पता तेन कदों समा के रखे ने, कदों ये ऐ समा के रखे भी तू व्याह शादी जा कि मस्या संग्रांत जाना होया उदो पा के जाया कर भाई। हाँ अज कि भाभी हैगी है, मैं वरिंदर दिखाने वास्ते पाए ने गे, जदों भाभी आऊगी मतलब के रख दो। वरिंदर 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 तेन समझ नहीं आती, जे तेरी भाभी ने देख लिया भी यह कपड़े पाई बैठी है बिना उस तो तेरी गुत्त पट दू, गुत्त किवें पट दूँ, मैं दिखाउंदी नहीं उहनूं,
चल चंगा तू घरे अंदर काम कर। हाय रब्बा ये जमा वरिंदर को जाऊ पता नहीं की कुछ उत्थे बोलूगी। ओ हो रब्बा मैं की करा ये बड़ी भैन नू सामा कि कुड़ी बनी ख्याल रखा। ओ गई सत श्रीकाल जी। सत श्रीकाल। ਤੁਸੀਂ ਅੱਜ ਰੈਡੀ ਨਹੀਂ ਹੋਏ। ਵਰਿੰਦਰ ਮੈਂ ਨਾ ਅੱਜ ਕਾਲਜ ਨਹੀਂ ਜਾਣਾ, ਨਾਲੇ ਜੇ ਮੈਂ ਜਾਣਾ ਵੀ ਹੋਇਆ ਤਾਂ ਮੈਂ ਬੱਸ ਦੇ ਥਰੂ ਚਲੀ ਜਾਊਂਗੀ। ਤੁਸੀਂ ਨਾ ਪਲੀਜ਼ ਚਲੇ ਜਾਓ ਤੇ ਨਾਲੇ ਸਾਡੇ ਘਰੇ ਨਾ ਐਵੇਂ ਨਾ ਆਇਆ ਕਰੋ। ਉਹ ਤੁਹਾਨੂੰ ਹੋਇਆ ਕੀ ਹੈ? ਤੁਸੀਂ ਇੰਨਾ ਰੂਡ ਕਾਹਤੋਂ ਬੋਲੀ ਇਹਨੂੰ? ਰੂਡ ਬੋਲਣਾ ਨਹੀਂ ਸੀ, ਤੁਹਾਨੂੰ ਪਤਾ ਨਾ ਕੱਲ ਤੁਹਾਡੇ ਕਰਕੇ ਕਿੰਨਾ ਕੁਛ ਹੋ ਗਿਆ। ਮੇਰੇ ਤੇ ਆਕਾਸ਼ ਦੇ ਵਿੱਚ ਕਿੰਨੀ ਲੜਾਈ ਹੋਈ ਹੈ ਤੇ ਕੱਲ ਦੀ ਮੈਂ ਆਕਾਸ਼ ਦਾ ਫੋਨ ਟਰਾਈ ਕਰ ਰਹੀ ਹਾਂ, ਉਹਦਾ ਫੋਨ ਵੀ ਸਵਿਚ ਆਫ ਆ ਰਿਹਾ, ਉਹ ਵੀ ਸਿਰਫ ਤੁਹਾਡੀ ਵਜ੍ਹਾ ਕਾਰਨ। ਉਹ ਲਵਪ੍ਰੀਤ ਮੇਰੀ ਗੱਲ ਸੁਣੋ। चलो मैनू पता मैं सॉरी फील करदा बस। ਤੁਸੀਂ ਤਾਂ ਸਾਰਤਾ ਸੌਰੀ ਫੀਲ ਕਰਕੇ, ਤੁਹਾਨੂੰ ਪਤਾ ਮੇਰੇ ਤੇ ਕੀ ਬੀਤੀ ਸੀ? 2-3 ਸਾਲਾਂ ਤੋਂ ਅਸੀਂ ਇੱਕ ਦੂਜੇ ਨੂੰ ਜਾਣਦੇ ਆ, ਇੱਕ ਦੂਜੇ ਨਾਲ ਪੜੇ ਆ ਤੇ ਇੱਕ ਦੂਜੇ ਨਾਲ ਦਿਲ ਮਿਲੇ ਹੋਏ ਨੇ। ਮੰਨਿਆ ਕਿ ਮੇਰੀ ਮੰਮੀ ਨਾ ਲਾਲਚ ਦੇ ਵਿੱਚ ਆਈ ਹੋਈ ਹੈ ਵੀ ਤੁਹਾਨੂੰ ਸਿਰਫ 35 ਕਿੱਲੇ ਜ਼ਮੀਨ ਦੇ ਆਉਂਦੇ ਆ ਤੇ ਤੁਸੀਂ ਪਟਵਾਰੀ ਹੋ, ਇਸ ਤੋਂ ਜ਼ਿਆਦਾ ਕੁਛ ਵੀ ਨਹੀਂ। ਮੇਰਾ ਦਿਲ ਮਿਲਿਆ ਹੋਇਆ ਆਕਾਸ਼ ਦੇ ਨਾਲ ਤੇ ਮੈਂ ਚਾਹੁੰਦੀ ਹਾਂ ਮੇਰੀ ਮੈਰਿਜ ਆਕਾਸ਼ ਦੇ ਨਾਲ ਹੀ ਹੋਵੇ। ਪਲੀਜ਼ ਵਰਿੰਦਰ, ਮੇਰੇ ਤੇ ਆਕਾਸ਼ ਦੀ ਲਾਈਫ ਦੇ ਵਿੱਚ ਰਾਧਾ ਰੋੜਾ ਨਾ ਬਣੋ। ਚਲੋ ਮੈਂ ਵੀ ਮੰਨਦਾ ਮੇਰੀ ਗਲਤੀ ਸੀ, ਮੈਂ ਤੁਹਾਡੇ ਰਾਧਾ ਰੋੜਾ ਬਣ ਰਿਹਾ, ਪਰ ਇੱਕ ਫਰੈਂਡ ਹੋਣ ਦੇ ਨਾਤੇ ਮੈਂ ਤੁਹਾਡੀ ਹੈਲਪ ਕਰਨੀ ਚਾਹੁੰਦਾ। ਤੁਸੀਂ ਖੁਦ ਦੱਸੋ ਮੈਂ ਤੁਹਾਡੀ ਕੀ ਹੈਲਪ ਕਰਾਂ? ਪਰ ਤੁਸੀਂ ਮੇਰੀ ਕੀ ਹੈਲਪ ਕਰੋਗੇ? ਮੇਰੀ ਗੱਲ ਸੁਣੋ, ਆਪਣਾ ਐਵੇਂ ਕਰਦੇ ਹਾਂ, ਆਪਾਂ ਬੱਸ ਸਟੈਂਡ ਚੱਲਦੇ ਹਾਂ, ਆਪਣਾ ਉੱਥੋਂ ਆਕਾਸ਼ ਨੂੰ ਪਿੱਕ ਕਰ ਲਾਂਗੇ। ਨਹੀਂ ਵਰਿੰਦਰ, ਮੈਨੂੰ ਪਤਾ ਆਕਾਸ਼ ਅੱਜ ਕਾਲਜ ਨਹੀਂ ਜਾ ਰਿਹਾ, ਨਾਲੇ ਉਹ ਸਿਰਫ ਮੇਰੇ ਕਰਕੇ ਕਾਲਜ ਜਾਂਦਾ ਸੀ, ਉਹਨੂੰ ਕੀ ਲੋੜ ਪਈ ਹੈ ਕਾਲਜ ਜਾਣ ਦੀ? ਉਹ ਤਾਂ ਜੌਬ ਲੱਗੀ ਲਗਾਈ ਹੈ। ਉਹ ਚਲੋ ਦੇਖਣ 'ਚ ਕੀ ਹਰਜਾ, ਆਪਾਂ ਦੇਖ ਤਾਂ ਆਉਂਦੇ ਹਾਂ ਵੀ ਉੱਥੇ ਹੈਗਾ ਕਿ ਨਹੀਂ ਹੈਗਾ। ਹਾਂ ਇਹ ਵੀ ਗੱਲ ਸਹੀ ਹੈ, ਕਈ ਵਾਰੀ ਹੁੰਦਾ। ਤੁਸੀਂ ਐਂ ਕਰੋ, ਜੇ ਆਕਾਸ਼ ਬੱਸ ਸਟੈਂਡ 'ਤੇ ਨਾ ਹੋਇਆ ਇਹਦਾ ਮਤਲਬ ਉਹ ਕਾਲਜ ਨਹੀਂ ਜਾ ਰਿਹਾ, ਉਹ ਆਪਣੇ ਘਰੇ ਹੋਏਗਾ। ਤੁਸੀਂ ਮੇਰੇ ਨਾਲ ਪ੍ਰੋਮਿਸ ਕਰੋ ਵੀ ਤੁਸੀਂ ਮੇਰੇ ਨਾਲ ਆਕਾਸ਼ ਦੇ ਘਰੇ ਜਾਓਗੇ। ਠੀਕ ਹੈ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਉਵੇਂ ਸਹੀ ਹੈ। ਖੁਸ਼? ਹਾਂ ਤੁਸੀਂ 2 ਮਿੰਟ ਅੰਦਰ ਆ ਜਾਓ, ਮੈਂ ਚੇਂਜ ਕਰ ਲਾਂ। ਹਾਂਜੀ ਹਾਂਜੀ। ਲੈ ਇਹ ਵਰਿੰਦਰ ਨੂੰ ਅੰਦਰ ਹੀ ਲਈ ਆਉਂਦੀ ਹੈ। ਆ ਜਾ ਵਰਿੰਦਰ। ਵਰਿੰਦਰ ਹਾਏ ਮੈਂ ਮਰ ਜਾ, ਇਹਨੂੰ ਤਾਂ ਆਪਦੇ ਪਿੱਛੇ ਲਾ ਲਿਆ ਵਰਿੰਦਰ ਨੂੰ, ਨਾਲੇ ਆਕਾਸ਼ ਨੂੰ ਲਾਈ ਫਿਰਦੀ ਆ, ਹੁਣ ਵਰਿੰਦਰ ਨੂੰ ਵੀ ਲਾ ਲਿਆ। ਜੇ ਮੇਰੇ ਪੈਂਟ ਸ਼ਰਟ ਪਾਈ ਹੁੰਦੀ ਤਾਂ ਇਹਨੂੰ ਮੈਂ ਸੋਹਣੀ ਲੱਗਦੀ, ਤਾਂ ਫਿਰ ਤਾਂ ਮੇਰੇ ਕੋਲ ਰੁਕ ਜਾਂਦਾ। ਅੱਜ ਮੱਝ ਨਾਲ ਆਪ ਪਾਈ ਫਿਰਦੀ ਆ, ਆਪ ਹੀ ਇਹਨੂੰ ਪੱਟ ਲਿਆ, ਹੁਣ ਕੀ ਕਰੂੰਗੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਵਰਿੰਦਰ ਤੁਸੀਂ ਵੇਟ ਕਰੋ, ਮੈਂ ਨਾ ਚੇਂਜ ਕਰਕੇ। ਇਹ ਕੁੜੀ ਦਾ ਵੀ ਪਤਾ ਨਹੀਂ ਲੱਗਦਾ, ਕਿਤੇ ਕਹਿੰਦੀ ਆ ਮੈਂ ਕਾਲਜ ਜਾਂਦੀ ਨਹੀਂ, ਕਿਤੇ ਕਿਵੇਂ ਕਹਿੰਦੀ ਆ। ਅੰਕਲ ਜੀ ਮੇਰੀ ਗੱਲ ਸੁਣੋ, ਮੈਨੂੰ ਪਤਾ ਤੁਹਾਡੇ ਮਨ 'ਚ ਕੀ ਚੱਲੀ ਜਾਂਦਾ, ਮੈਂ ਨਾ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਦੋਨਾਂ ਨੂੰ ਨਾ ਇਕੱਠੇ ਦੇਖਣਾ ਚਾਹੁੰਦਾ। ਮੈਂ ਪਤਾ ਕਿਉਂ ਫਿਕਰ 'ਚ ਪੈ ਗਿਆ ਸੀ ਵੀ ਉਹਦੇ ਤੁਹਾਡੀ ਲੜਾਈ ਬਾਹਲੀ ਵੱਧ ਗਈ ਸੀ, ਵੀ ਨਾਲ ਜਾਣੀ ਕਿਸੇ ਦੇ ਸਰਟੀਫਿਕੇਟ ਵੱਜੀ ਤਾਂ ਸਾਥੋਂ ਝੱਲਿਆ ਨਹੀਂ ਜਾਣਾ। ਨਹੀਂ ਅੰਕਲ ਇਹੋ ਜਿਹੀ ਕੋਈ ਗੱਲ ਨਹੀਂ, ਦੇਖੋ ਇਹ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਬਸ ਮੈਨੂੰ ਐਂ ਆ ਇਨਸਾਨੀਅਤ ਦੇ ਨਾਤੇ ਇਹਨਾਂ ਦੋਨਾਂ ਨੂੰ ਇਕੱਠੇ ਕਰਦਾ। ਇਕੱਠੇ ਤਾਂ ਕਰ ਦਿਆਂਗੇ, ਇਕੱਠੇ ਕਿਵੇਂ ਕਰੋ? ਨਾਲੇ ਨਾਲੇ ਮੇਰੀ ਗੱਲ ਸੁਣੋ, ਆਕਾਸ਼ ਦਾ ਫੋਨ ਵੀ ਸਵਿਚ ਆਫ ਆ ਰਿਹਾ, ਲਵਪ੍ਰੀਤ ਟੈਨਸ਼ਨ ਲਈ ਜਾਂਦੀ ਹੈ, ਸਾਨੂੰ ਤਾਂ ਅਸੀਂ ਬੱਸ ਸਟੈਂਡ 'ਤੇ ਜਾਵਾਂਗੇ ਅਤੇ ਆਕਾਸ਼ ਨੂੰ ਪਿੱਕ ਕਰ ਲਾਂਗੇ ਉੱਥੋਂ। ਅਤੇ ਜੇ ਉੱਥੇ ਨਾ ਹੋਇਆ ਫਿਰ? ਫਿਰ ਅਸੀਂ ਘਰੇ ਚੱਲ ਜਾਵਾਂਗੇ ਉਹਨਾਂ ਦੇ ਘਰੇ। ਹਾਂਜੀ ਲਵਪ੍ਰੀਤ ਕਹਿੰਦੀ ਫਿਰ ਘਰੇ ਤਾਂ ਹੋਊਗੀ। ਸ਼ਾਬਾਸ਼ ਪੁੱਤ, ਜੇ ਤੂੰ ਇੰਨਾ ਸੋਚਦਾ ਫਿਰ ਤਾਂ ਠੀਕ ਹੈ, ਜੇ ਇਹਨਾਂ ਨੂੰ ਇਕੱਠੇ ਕਰਦਾ। ਮੈਨੂੰ ਵੀ ਇਹੀ ਫਿਕਰ ਲੱਗਿਆ ਪਿਆ, ਫੋਨ ਵੀ ਬੰਦ ਕਰ ਲਿਆ ਅਤੇ ਇਹ ਤੜਫੀ ਜਾਂਦੀ ਹੈ, ਹੁਣ ਕੀ ਕਰਾਂ ਮੈਂ? ਚੱਲ ਠੀਕ ਹੈ, ਜੇ ਤੂੰ ਇਹ ਗੱਲ ਕਰ ਲਏਗਾ ਵਧੀਆ, ਵਗ ਜਾਓ ਇਕੱਠੇ। ਹਾਂਜੀ ਬਸ ਲਵਪ੍ਰੀਤ ਆਉਂਦੀ ਹੈ ਹੁਣ ਰੈਡੀ ਹੋ ਕੇ। ਪਰ ਗੱਲ ਸਹੀ ਕਰਿਓ ਪੁੱਤ, ਕਿਤੇ ਲੜਾਈ ਝਗੜਾ ਨਾ ਕਰਕੇ ਬਹਿ ਜਾਓ। ਨਹੀਂ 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 ਕੋਈ ਗੱਲ ਨਹੀਂ। ਵਰਿੰਦਰ ਇੰਨਾ ਟਾਈਮ ਹੋ ਗਿਆ ਯਾਰ, ਆਕਾਸ਼ ਦਾ ਆਉਣ ਦਾ ਨਾਮ ਹੀ ਨਹੀਂ ਲੈ ਰਿਹਾ, ਉਹਦਾ ਫੋਨ ਵੀ ਨਹੀਂ ਲੱਗਦਾ ਪਿਆ ਮੈਨੂੰ ਤਾਂ ਨਾ। ਲਵਪ੍ਰੀਤ ਮੇਰੀ ਗੱਲ ਸੁਣੋ, ਇੰਨੀ ਟੈਨਸ਼ਨ ਕਿਉਂ ਲਈ ਹੈ? ਇੱਥੇ ਹੋ ਆਕਾਸ਼, ਆ ਜਾਓ ਕੋਈ ਗੱਲ ਨਹੀਂ, ਆਪਾਂ ਲੱਭ ਲਾਂਗੇ, ਮੈਂ ਖੜਾ ਨਾ ਜਦੋਂ। ਨਹੀਂ ਨਹੀਂ ਵਰਿੰਦਰ, ਆਕਾਸ਼ ਨੇ ਨਹੀਂ ਆਉਣਾ ਯਾਰ, ਮੈਨੂੰ ਪਤਾ ਹੈ ਉਹ ਹਿੰਡ ਦਾ ਬਹੁਤ ਪੱਕਾ ਹੈ। ਉਹ ਚਲੋ ਕੋਈ ਗੱਲ ਨਹੀਂ, ਘਰੇ ਤਾਂ ਹੋਊਗਾ ਹੀ, ਆਪਾਂ ਥੋੜ੍ਹਾ ਟਾਈਮ ਵੇਟ ਕਰ ਲੈਂਦੇ ਹਾਂ, ਆ ਜਾਊਗਾ, ਜੇ ਨਾ ਆਪਾਂ ਘਰੇ ਪਾ ਕੇ ਚੱਲਾਂਗੇ। ਨਾਲੇ ਮੇਰੀ ਗੱਲ ਸੁਣੋ, ਮੈਂ ਵੀ ਨਾ ਅੱਜ ਘਰ 'ਤੇ ਕਿਉਂ ਨਹੀਂ ਆਇਆ, ਤਾਂ ਹੀ ਨਹੀਂ ਆਇਆ, ਮੈਂ ਕਿਹਾ ਉਹਨੂੰ ਬੁਰਾ ਲੱਗੂਗਾ, ਨਹੀਂ ਤਾਂ ਮੈਂ ਜ਼ਿੰਦਗੀ 'ਚ ਕਦੇ ਬੱਸ 'ਤੇ ਨਹੀਂ ਗਿਆ ਸੀ। ਵਰਿੰਦਰ ਸੌਰੀ, ਮੇਰੇ ਕਰਕੇ ਤੁਹਾਨੂੰ ਵੀ ਬੱਸ 'ਤੇ ਆਉਣਾ ਪੈ ਗਿਆ, ਪਰ ਮੈਂ ਚਾਹੁੰਦੀ ਸੀ ਮੈਂ ਆਕਾਸ਼ ਨੂੰ ਖੁਸ਼ ਕਰਾਂ,
पर खुश तो फिर करूं जे आकाश आऊगा। हाय रब्बा, वो तो कॉलेज आ नहीं रहा, आप ओदे घरे ना चलिए। 5 मिनट डीक लेने, मैं कहना फिर आप घरे चल पाएंगे, कोई गल नहीं। मैनू तो पता, वो बहुत हिंडी बंदा, ओदी ना अपनी मां नाल बहुत बनती है। उन्हें सारा कुछ जाके अपनी मां नूं दस्या होना, तो ओदी मां ने कहा होना तू फोन स्विच ऑफ कर ले, लवप्रीत नूं भुल जा, वो नंबर 1 धोखेबाज है। कोई गल नहीं, जदों मैं खड़ा ना, कोई गल नहीं, आपां गल करदे आं जाके। मरिंदर प्लीज, तुसीं ना आकाश नूं जाके सारा कुछ दस दिओ, भी आपां सिर्फ इक दोस्त हाँ, इस तों बाद कि कुछ भी नहीं हैगा। जे आकाश एवें मनदा ना, तां मैं कह दूंगा भी अज तों बाद मैं तुहाडे विच नहीं आऊंगा। बस ऐ आ भी एक बार आकाश आपां नूं मिल जाए करे। हुण चलिए आपां। कौन है भाई? खुला ही है गेट, नंगे हो। सत श्री अकाल मम्मी। ना तू की लैन आई है इत्थे, जिन्ने परी आई हाँ उन्ने परी वापस मुड़ जा। मम्मी मेरी गल तो सुनो, मन्या कि कल मेरे तो बहुत वड्डी गलती होगी, पर मेरे ते वरिंदर दे विच ना इहो जिहा कुछ भी नहीं, असीं तां जस्ट फ्रेंड्स ही हाँ। नाले आकाश कित्थे आ? असीं तां उहनूं कॉलेज वास्ते लैण आए सी, तुहानूं पता अज ना वरिंदर कार भी नहीं लैके आया। असीं सोचिआ असीं आकाश नूं खुश करांगे, असीं सारे इकट्ठे बस ते जावांगे। अच्छा, हुण तैनूं आकाश दी याद आ गई ना, कल बेइज्जती घट कीती सी ते नाले आपदे आशक नूं लैके इत्थे की लैण आई है? आंटी थोड़ा तमीज नाल गल करो, नाले साडा कोई रिलेशन नहीं हैगा, असीं तां इत्थे ना आकाश नूं लैण आए सीगे। अच्छा, हुण तूं मैनूं तमीज सिखाएगा भी किवें बोलणा ते किवें नहीं, नाले इत्थे लैण की आए हो तुसीं? मम्मी जी मैं तुहानूं सारी गल दसदी आं, तुसीं मेरी गल ते यकीन तां करो। कल पता की होया, असल दे विच ना आकाश थोड़ा जिहा ज्यादा ही शक करदा मेरे ते। हुण 2-3 साल हो गए सानूं रिलेशन दे विच, थोड़ा तो पता ही है, थोड़ा पता है मैं आकाश का किन्ना करती हाँ, तो वह भी मेरा किन्ना ही करता है। बस एडी गलती पिछे फोन स्विच ऑफ करी बैठा लै, फोन ही नहीं चकता पिया। मैनू ये तो दस भी आकाश हैगा कि है। मेरी गल सुन भाई, ना तो उन्हें हुण तेरा फोन चकना गा ते ना वो तेनू फोन लावे, ठीक है ना? वह बाहर गया पढ़ने वास्ते, आदि पढ़ाई पूरी करके मुड़ूगा। हुण पढ़ने वास्ते पर उन्हें पढ़ने की लोड़ पेगी मम्मी, उन्हें तो ASI की जॉब मिल गई ना। हाँ मिल गई, जेड़ा उहदा कोर्स सीगा उह करन गया वे। उहो मम्मी तुसी मेरे तो कुछ लुको रहे हो, मैनू सही सही दस दो आकाश कित्थे है, किते तुसी ने आकाश ने कोई धक्का तां नहीं ना कर रहे? क्यों मैं कोई धक्का करूं? धक्का तां तू करी जानी है, तुरी तां तू इहदे नाल फिरदी आ हैं, ब्याह दे बाद इहदा उहदे नाल करी बैठे, फिरदी तू इहदे नाल चढ़ी हैगी, तैनूं शर्म नहीं आउंदी गी? ओ आंटी मैं थोनूं किन्ने वारी दसां, मैं जस्ट फ्रेंड दे नाते इहदे नाल हैगा सीगा ते हाँ एक दो बारी छड्डिया, फिर की हो गया? इहदा मतलब इह है कि मेरे नाल व्याह करवाउण नूं तैयार होगी। जे भाई इह नहीं राजी, इहदी मां तां हैगी है ना राजी, वह तो 32 किलियां के 35 किलियां तेरे डुल गई है। मम्मी मेरी गल सुनो, आकाश नूं मेरे ते बिलीव हैगा ते मैनूं आकाश ते बिलीव हैगा, असीं दोवें एक दूजे ते बहुत ट्रस्ट करदे हाँ ते ट्रस्ट तोड़ना भी नहीं चाहुंदे। वरिंदर तां विचारा एक इंसानियत दे तौर ते आया मेरे नाल, मेरी हैल्प करन वास्ते। तुसीं इह तां देखो कोई बगाना मुंडा इन्ने वड्डी फैमिली तों जिहड़ा बिलोंग करदा है, सरकारी जॉब करदा, वह मेरी किन्नी हैल्प कर रहा है, वह भी सिर्फ इस करके क्योंकि मैं ते आकाश फिर तो एक हो जाइए, तो तुसी सानू गलत समझ रहे हो। तुसी प्लीज सच सच दस दो भी आकाश है कि इत्थे, तुसी झूठ ना बोलो। लोड़ नहीं मैनू तेरी इंसानियत दी, नाले मेरा पुत बाहर गया, तैनू एक बारी कहता तो कहता, समझ लै इस गल नू। नाले जे तू 2 चंदे है ना तो मैं भी 4 चंदे हाँ, मेरा पुत हुण ओदे मुड़ूगा जिदे ओदे अफसर वाली वर्दी पाई हुई। आंटी तुसी समझण दी कोशिश कातों नहीं करदे, मैं भी इह चाहुंना कि मेरे करके ना इन्हां च फर्क ना पवे, मैं तां हजे कल आया, ਤਾਂ ਤੁਸੀਂ ਆਪ ਸੋਚੋ ਵੀ 3 ਸਾਲ ਦਾ ਰਿਲੇਸ਼ਨ ਇਹਨਾਂ ਦਾ ਆ 2 ਦਿਨਾਂ 'ਚ ਕਿੰਨਾ ਖਰਾਬ ਹੋ ਗਿਆ। ਫਰਕ ਤਾਂ ਪੁੱਤ ਪੈ ਗਿਆ, ਹੁਣ ਹੋਰ ਇਹਦੇ ਉੱਤੇ ਕੀ ਫਰਕ ਪਊਗਾ, ਇਹ ਤੂੰ ਪਹਿਲਾਂ ਸੋਚਣਾ ਸੀਗਾ। ਮੰਮੀ ਤੁਸੀਂ ਤਾਂ ਸਿਆਣੇ ਵਿਆਣੇ ਹੋ, ਤੁਹਾਨੂੰ ਤਾਂ ਇਹੋ ਜਿਹੀ ਗੱਲਾਂ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ, ਨਾਲੇ ਮੈਨੂੰ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਤੁਹਾਡੇ ਮਨ ਦੇ ਵਿੱਚ ਵੈਸੇ ਹੀ ਗੱਲਾਂ ਨੇ। ਜੇ ਪੁੱਤ ਤੈਨੂੰ ਲਾਲਚ ਨਾ ਕਿਸੇ ਗੱਲ ਦਾ ਹੁੰਦਾ ਤਾਂ ਤੂੰ ਇਹਦੇ 35 ਕਿੱਲਿਆਂ 'ਤੇ ਡੁੱਲਦੀ ਨਾ, ਮੇਰੇ ਪੁੱਤ ਨੂੰ ਨਾ ਛੱਡਦੀ। ਉਹ ਆਂਟੀ ਜੀ ਮੈਂ ਜਾਣਦਾ ਲਵਪ੍ਰੀਤ ਨੂੰ ਚੰਗੀ ਤਰ੍ਹਾਂ, ਆਹ 2 ਦਿਨਾਂ 'ਚ ਜਿੰਨਾ ਵੀ ਇਹਦੇ ਨਾਲ ਰਿਹਾ ਹਨ ਤਾਂ ਮੈਨੂੰ ਪਤਾ ਹੈ ਇਹ ਪੂਰਾ ਲਾਲਚ ਨਹੀਂ ਹੈਗੀ ਇਹਨੂੰ ਕਿਸੇ ਚੀਜ਼ ਦਾ। ਆਹ ਮੈਨੂੰ ਪਤਾ ਪੁੱਤ, ਤੂੰ ਤਾਂ ਇਹਨੂੰ ਸਾਰੇ ਜਾਣ ਗਿਆ, ਸਾਰੇ ਤੈਨੂੰ ਇਹਦੇ ਬਾਰੇ ਪਤਾ ਲੱਗ ਗਿਆ 2 ਦਿਨਾਂ ਦੇ ਵਿੱਚ। ਮੰਮੀ ਤੁਸੀਂ ਹਰ ਗੱਲ ਨੂੰ ਡਬਲ ਮੀਨਿੰਗ ਦੇ ਥਰੂ ਕਿਉਂ ਲੈ ਕੇ ਜਾਂਦੇ ਹੋ, ਹਰ ਗੱਲ ਨੂੰ ਗਲਤ ਸਮਝਣਾ ਜ਼ਰੂਰੀ ਹੁੰਦਾ ਹੈ? ਤੁਸੀਂ ਪਲੀਜ਼ ਮੈਨੂੰ ਸੱਚ ਸੱਚ ਦੱਸ ਦਿਓ ਵੀ ਆਕਾਸ਼ ਹੈਗਾ ਕਿੱਥੇ ਆ, ਜਾਂ ਫਿਰ ਮੇਰੀ ਇੱਕ ਵਾਰ, ਸਿਰਫ ਇੱਕ ਵਾਰ ਆਕਾਸ਼ ਨਾਲ ਗੱਲ ਕਰਾ ਦਿਓ, ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ ਮੈਂ ਆਕਾਸ਼ ਤੋਂ ਆਪੇ ਹੀ ਮਾਫ਼ੀ ਮੰਗ ਲੂੰਗੀ।
मेरी गल सुन ला, आकाश आपका फोन बंद करके गया, वह तो हम उदे वापस आऊगा जो ओ पर्दी पेगी, ठीक है ना। पर तू तो डुल गई ना 35 किलियां ते, तू हुण ए वेखी भी मेरा पुत आ 2.5 किलियां तो किन्नी जमीन बनाउंदा जदों इहनूं नौकरी मिल गई। मम्मी जी मैनूं किलियां दी कोई लोड़ नहीं, ना मैनूं नौकरियां दी लोड़ है। ਉਹ ਮੇਰੀ ਮੰਮੀ ਦੀ ਇੱਕ ਡਿਮਾਂਡ ਸੀਗੀ ਵੀ ਜਾਂ ਤਾਂ ਮੁੰਡੇ ਕੋਲ ਇੰਨੀ ਜ਼ਮੀਨ ਹੋਵੇ ਤੇ ਜਾਂ ਇੰਨੀ ਨੌਕਰੀ ਹੋਵੇ। ਤੇ ਤੁਹਾਨੂੰ ਪਤਾ ਅੱਜ ਮੇਰੀ ਮੰਮੀ ਘਰੇ ਨਹੀਂ ਹੈਗੀ, ਮੈਂ ਇਸ ਕਰਕੇ ਵਰਿੰਦਰ ਨੂੰ ਨਾਲ ਲੈ ਕੇ ਆਈ ਹਾਂ ਵੀ ਜੇ ਮੇਰੀ ਮੰਮੀ ਹੁਣ ਘਰੇ ਵੀ ਆ ਗਈ ਤਾਂ ਮੈਨੂੰ ਕੁਛ ਕਹੇ ਨਾ, ਕਿਉਂਕਿ ਜੇ ਮੈਂ ਇੱਥੇ ਇਕੱਲੀ ਆਉਂਦੀ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਨਾ ਦੋਏ ਪਾਸੇ ਫਸੀ ਹੋਈ ਹਾਂ ਮੰਮੀ ਮੇਰਾ ਯਕੀਨ ਮੰਨੋ। ਤੇਰੀ ਮਾਂ ਦੀ ਡਿਮਾਂਡ ਹੈ ਫਿਰ ਤੂੰ ਪੂਰੀ ਕਰ ਦੇ, 35 ਕਿੱਲਿਆਂ ਵਾਲਾ ਮਿਲਤਾ ਗਿਆ ਉਹਨੂੰ, ਤੂੰ ਕਰਾ ਲਾ ਵਿਆਹ ਉਹਦੇ ਨਾਲ, ਤੇ ਨਾਲੇ ਤੂੰ ਵੀ ਤਾਂ ਤਿਆਰ ਹੀ ਆ ਜਦੋਂ ਇਹਨਾਂ ਗੱਡੀਆਂ 'ਚ ਘੁੰਮ ਜਾਂਦੀ ਹੈ। ਉਹ ਆਂਟੀ ਜੀ ਅਸੀਂ ਗੱਡੀਆਂ 'ਚ ਘੁੰਮਣ ਦਾ ਮਤਲਬ ਇਹ ਥੋੜੀ ਹੁੰਦਾ ਕਿ ਵਿਆਹ ਕਰਾ ਲਈਏ। ਤੇਰਾ ਕਸੂਰ ਨਹੀਂ ਭਾਈ, ਇਹ ਮਾਵਾਂ ਦੀਆਂ ਹੈ ਹੀ ਲਾਲਚ ਨਾ, ਹੁਣ ਤੇਰੇ 35 ਕਿੱਲਿਆਂ ਦਾ ਲਾਲਚ ਹੈ ਨਾ ਉਹਨੂੰ, ਜਿੱਦਾਂ ਕੋਈ ਮਤਲਬ ਇਹਨਾਂ ਨੇ ਤੇਰੇ ਤੋਂ ਨਿਕਲ ਗਿਆ ਤੇਰੇ ਲੱਤ ਮਾਰਨੀ ਆ, ਤਾਂ ਹੀ ਤਾਂ ਹੁਣ ਮੇਰੇ ਮੁੰਡੇ ਦੀ ਲੱਤ ਮਾਰੀ ਇਹਨਾਂ ਨੇ। ਨਾ ਮੈਂ ਤੁਹਾਡੇ ਪੁੱਤ ਤੱਕ ਕੀ ਮਤਲਬ ਕੱਢਿਆ, ਤੁਹਾਨੂੰ ਤਾਂ ਪਤਾ ਹੀ ਹੈ ਨਾ ਵੀ ਮੈਂ 8 ਕਿੱਲਿਆਂ ਦੀ ਮਾਲਕਣ ਆ। ਹੁਣ ਤੱਕ ਤੁਹਾਡੇ ਪੁੱਤ ਦੀਆਂ ਫੀਸਾਂ ਮੈਂ ਭਰਦੀ ਰਹੀ ਹਾਂ, ਬੱਸਾਂ ਦੇ ਕਿਰਾਏ ਮੈਂ ਲਗਾਉਂਦੀ ਰਹੀ ਹਾਂ। ਮੰਨਿਆ ਕਿ ਮੈਨੂੰ ਇਹ ਗੱਲਾਂ ਸੁਣਾਉਣੀਆਂ ਨਹੀਂ ਸੀ ਚਾਹੀਦੀਆਂ, ਪਰ ਤੁਸੀਂ ਮਜਬੂਰ ਕਰ ਰਹੇ ਹੋ ਸੁਣਾਉਣ ਤੇ। ਮੈਨੂੰ ਇਹ ਗੱਲ ਤਾਂ ਦੱਸ ਦਿਓ ਵੀ ਮਤਲਬ ਕੀ ਕੱਢਿਆ, ਮਤਲਬ ਤੁਸੀਂ ਨੇ ਮੇਰੇ ਤੱਕ ਕੱਢਿਆ, ਮੈਂ ਤੁਹਾਡੇ ਤੱਕ ਨਹੀਂ ਕੱਢਿਆ। ਆ ਗਿਆ ਨਾ ਹੰਕਾਰ, ਤੈਨੂੰ 8 ਕਿੱਲਿਆਂ ਦਾ ਹੰਕਾਰ ਸੀਗਾ, ਮੋੜ ਦਾਂਗੇ ਫੀਸਾਂ ਤੇਰੀਆਂ ਜਿਹੜੀਆਂ ਭਰੀਆਂ ਤੂੰ, ਆ ਜਾਂਦੇ ਮੁੰਡੇ ਨੂੰ ਮੇਰੇ ਨੂੰ। ਮੰਮੀ ਜੀ ਮੈਂ ਮੁੰਡ ਮਨਾਉਣ ਵਾਲੀ ਤੇ ਗੱਲ ਤਾਂ ਕੀਤੀ ਨਹੀਂ ਹੈਗੀ, ਮੈਂ ਸਿਰਫ ਤੁਹਾਨੂੰ ਵੈਸੇ ਦੱਸ ਰਹੀ ਹਾਂ ਵੀ ਮਤਲਬ ਮੈਂ ਨਹੀਂ, ਤੁਸੀਂ ਨੇ ਕੱਢਿਆ ਮੇਰੇ ਤੋਂ। ਕੀ ਮਤਲਬ ਕੱਢ ਲਿਆ ਤੇਰੇ ਤੋਂ ਅਸੀਂ, ਕੀ ਕਰ ਲਿਆ, ਤੁਰਦੀ ਲੱਗ ਗਏ ਇੱਥੋਂ, ਜਾਂ ਲਾਇਆ ਮੁੰਡਿਆਂ ਨੂੰ। ਖੜੀ ਹੋ ਮੰਮੀ ਜੀ, ਵੈਸੇ ਲੱਸੀ ਨੂੰ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ ਪਾਣੀ ਪਾ ਪਾ ਕੇ, ਗੱਲ ਨੂੰ ਇੱਥੇ ਵੀ ਖਤਮ ਕੀਤਾ ਜਾ ਸਕਦਾ ਸੀ, ਪਰ ਰੱਬ ਜਾਣੇ ਤੁਹਾਨੂੰ ਕਿਹੜੀ ਗੱਲ ਦਾ ਹੰਕਾਰ ਹੋ ਗਿਆ। ਕਿਤੇ ਇਸ ਗੱਲ ਦਾ ਹੰਕਾਰ ਤਾਂ ਨਹੀਂ ਹੋ ਗਿਆ ਵੀ ਮੇਰਾ ਪੁੱਤ ਨੌਕਰੀ ਲੱਗ ਗਿਆ? ਇਹ ਗੱਲ ਯਾਦ ਰੱਖੋ, ਹਾਲੇ ਤੁਹਾਡੇ ਪੁੱਤ ਦਾ ਜੁਆਇਨਿੰਗ ਲੈਟਰ ਆਇਆ ਨਹੀਂ। ਹੰਕਾਰ ਮੈਨੂੰ ਨਹੀਂ ਹੋਇਆ, ਹੰਕਾਰ ਤੈਨੂੰ ਹੈ ਆਪਦੇ 8 ਕਿੱਲਿਆਂ ਦਾ, ਨਾਲੇ ਤੇਰੀ ਮਾਂ ਨੂੰ। ਜਾਂ ਤੁਰਦੀ ਲੱਗ, ਜਾਂ ਵਿਆਹ ਕਰਾ ਲਾ ਮੁੰਡੇ ਦਾ ਬਾਈ ਆਉਂਦੀ ਆ। ਕੋਈ ਗੱਲ ਨਹੀਂ ਆਂਟੀ ਜੀ, ਪਹਿਲਾਂ ਕਾਰਡ ਨਾ ਤੁਹਾਨੂੰ ਹੀ ਦੇ ਕੇ ਜਾਊਂ ਮੈਂ। ਕੋਈ ਨਹੀਂ, ਦੇਈ ਪੁੱਤ ਕਾਰਡ, ਆਉਂਗੀ ਵਿਆਹ ਤੇ। ਚੱਲ ਆਪਣੀ ਚੱਲ ਇੱਥੋਂ। ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਤਾਂ ਚਲੇ ਜਾਂਦੇ ਆ, ਪਰ ਇੱਕ ਗੱਲ ਯਾਦ ਰੱਖਿਓ, ਤੁਹਾਡੇ ਪੁੱਤ ਨੂੰ ਮੇਰੇ ਨਾਲੋਂ ਵੱਧ ਸਿਆਣੀ ਤੇ ਸਮਝਦਾਰ ਕੁੜੀ ਨਹੀਂ ਕਦੇ ਵੀ ਜ਼ਿੰਦਗੀ 'ਚ ਮਿਲਣੀ। ਨਾਲੇ ਇੱਕ ਗੱਲ ਹੋਰ, ਮੈਂ ਤੁਹਾਡੇ ਪੁੱਤ ਨੂੰ ਪਿਆਰ ਕਰਦੀ ਸੀ, ਕਰਦੀ ਹਾਂ ਤੇ ਕਰਦੀ ਹੀ ਰਹੂੰਗੀ, ਤੇ ਵਿਆਹ ਵੀ ਉਹਦੇ ਨਾਲ ਹੀ ਕਰਾਉਂਗੀ। ਮੈਨੂੰ ਪਤਾ ਲਾਲਚੀ ਤੁਸੀਂ ਹੋ, ਤੁਹਾਡਾ ਪੁੱਤ ਨਹੀਂ ਹੈਗਾ, ਤੁਹਾਨੂੰ ਇਸੇ ਗੱਲ ਦਾ ਹੰਕਾਰ ਹੈ ਵੀ ਮੇਰੇ ਪੁੱਤ ਨੂੰ ਨੌਕਰੀ ਮਿਲ ਗਈ, ਪਰ ਆਕਾਸ਼ ਮੇਰੇ ਵਰਗਾ ਸੱਚੇ ਦਿਲ ਦਾ ਤੇ ਖਰਾ ਬੰਦਾ ਹੈ, ਨਾਲੇ ਮੈਂ ਆਪੇ ਪਤਾ ਕਰ ਲੂੰਗੀ ਆਕਾਸ਼ ਹੈਗਾ ਕਿੱਥੇ ਹੈ। ਵੈਸੇ ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ ਤੇ ਉਮਰ 'ਚ ਵੱਡੇ ਵੀ ਹੋ, ਜੇ ਮੇਰੇ 'ਤੇ ਕੁਛ ਵੱਧ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਚੱਲ ਆਪਣੀ ਫਿਰ ਬਾਈਆ ਬਾਈਆ ਇੱਥੋਂ ਆਈ ਆ ਵੱਡੀ ਮਾਫੀਆਂ ਮੰਗਣ ਵਾਲੀ ਹੁਣ ਇਹ। ਉਹ ਆ ਜਾਂਦਾ, ਹੁਣ ਕਰੂੰਗੀ ਰੱਜ ਕੇ ਗੱਲਾਂ, ਸਾਰੀ ਗੱਲ ਕਰ ਦੂੰ ਵਿਆਹ ਦੀ। ਸਤਿ ਸ਼੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ ਵਰਿੰਦਰ, ਤੁਸੀਂ ਬੈਠੋ ਮੈਂ ਪਾਣੀ ਲੈ ਕੇ। ਸਤਿ ਸ਼੍ਰੀ ਅਕਾਲ ਭੂਆ ਜੀ। ਓਹੋ ਮੈਨੂੰ ਭੂਆ ਕਾਹਤੋਂ ਕਹਿਣਾ, ਹੋਰ ਕੀ ਕਹਾਂ ਤੁਹਾਨੂੰ ਮੈਂ, ਆਪਣਾ ਤਾਂ ਰਾਤ ਨਾ ਵਿਆਹ ਹੋਣ ਵਾਲਾ ਸੀਗਾ। ਸੱਚੀ ਭੂਆ ਜੀ ਤੁਸੀਂ ਪਾਗਲ ਹੋ, ਆ ਹੱਥ ਬੰਨੇ ਮੈਨੂੰ ਛੱਡ ਦਿਓ, ਮੈਂ ਨਾ ਤੁਹਾਡੇ ਪੋਤਿਆਂ ਵਰਗਾ। ਲੈ ਮੈਂ ਪਾਗਲ ਨਹੀਂ ਹੈਗੀ, ਮੈਂ ਜਮਾਂ ਸਹੀ ਹਾਂ। ਗੱਲ ਸੁਣ ਮੇਰੀ, ਜਦੋਂ ਨਾ ਆਪਣਾ ਵਿਆਹ ਹੋ ਗਿਆ, ਜਿਹੜੇ ਮੇਰੇ 8 ਕਿੱਲੇ ਆ ਨਾ ਉਹ ਮੈਂ ਤੇਰੇ ਨਾਲ ਵਾ ਦੂੰ। ਉਹ ਭੂਆ ਮੇਰੇ ਕੋਲ ਆਲਰੇਡੀ 35 ਕਿੱਲੇ ਨੇ, 8 ਕਿੱਲਿਆਂ ਦਾ ਮੈਂ 4 ਪਾਉਣਾ, ਮੈਂ ਤੂੰ ਤਾਂ 35 ਨਹੀਂ ਸਮਝਦੇ ਹੈਗੇ। ਜਦੋਂ ਕੱਲ੍ਹ ਮੈਂ ਜੀਨਸ ਪਾਈ ਸੀ ਨਾ ਕਿੰਨੀ ਸੋਹਣੀ ਲੱਗਦੀ ਸੀ, ਜੇ ਮੈਂ ਅੱਜ ਵੀ ਪਾ ਲੈਂਦੀ ਨਾ ਲਾ ਛੋਟੀ ਜਿਹੀ ਲੱਗਣੀ ਸੀ, ਉਹੀ ਮੈਨੂੰ ਬੁੜੀ ਬੁੜੀ ਕਹੀ ਜਾਣ। ਪਤਾ ਨਹੀਂ ਮੈਂਟਲ ਜੀ ਨਾਲ ਤੁਹਾਡੇ ਨਾਲ ਕਿਵੇਂ ਕੱਟਦਾ ਸਾਰਾ ਟੱਪਰ। ਲਾਪ੍ਰੀਤ ਗੁੱਸੇ ਕਾਹਤੇ ਹੁੰਦਾ, ਐਂ ਕਹਤੇ ਪਰਾਂ ਨੂੰ ਕੀ ਹੋ ਗਿਆ, ਆਪਾਂ ਤਾਂ ਗੱਲ ਕਰਨੀ ਸੀ ਕੱਲ੍ਹ। ਲਾਪ੍ਰੀਤ ਜਾਂ ਤਾਂ ਮੈਨੂੰ ਅੰਦਰ ਬਿਠਾ ਲਓ, ਨਹੀਂ ਮੈਂ ਜਾਣਾ ਇੱਥੋਂ। ਕਿਉਂ? ਨਾ ਤੁਹਾਨੂੰ ਨਹੀਂ ਪਤਾ ਆਹ ਹਿੱਲੀ ਫਿਰਦੀ ਹੈ, ਧਨੌਲੇ ਤੋਂ ਦਵਾਈ ਦਵਾ ਦਿਓ। ਵਰਿੰਦਰ ਉਹ ਸਾਡੇ ਭੂਆ ਜੀ ਨੇ, ਐਂ ਕਾਹਤੋਂ ਬੋਲਦੇ ਹੋ, ਕੋਈ ਗੱਲ ਹੋਈ ਹੈ? ਮੈਂ ਕੀ ਕਹਿਣਾ ਸੀ ਲਾਪ੍ਰੀਤ, ਮੈਂ ਤਾਂ ਆਪਣਾ ਸੁਪਨਾ ਸੁਣਾਇਆ ਸੀ ਵੀ ਰਾਤ ਮੈਨੂੰ ਸੁਪਨਾ ਆਇਆ ਸੀ ਆਪਣੇ ਵਿਆਹ ਦਾ, ਤੇ ਇੰਨੇ 'ਚ ਮੇਰੇ ਬਾਦ ਪੈ ਗਿਆ। ਹਾਏ ਓਏ ਰੱਬਾ, ਭੂਆ ਜੀ ਮਾੜਾ ਮੋਟਾ ਨਾ ਆਪਦੀ ਉਮਰ ਦਾ ਲਿਹਾਜ਼ ਕਰ ਲਿਆ ਕਰੋ, ਹਰੇਕ ਨਾ ਵਿਆਹ ਕਰਾਉਣ ਨੂੰ ਤਿਆਰ ਹੋ ਜਾਂਦੇ, ਕਿੰਨੇ ਵਾਰ ਕਿਹਾ ਵੀ ਆਪ ਹੀ ਤਾਂ ਕਿਹਾ ਸੀ ਵੀ ਮੈਂ ਤਾਂ ਆਕਾਸ਼ ਨਾ ਕਰਾ ਲੂੰ, ਤੂੰ ਵਰਿੰਦਰ ਪੱਟਿਆ ਜਾਂਦਾ ਤਾਂ ਪੱਟ ਲਾ, ਤੇ ਮੈਂ ਪੱਟਣ ਨੂੰ ਫਿਰਦੀ ਸੀ ਵੀ ਇਹ ਮੈਨੂੰ ਬੋਲਣ ਲੱਗ ਗਿਆ। ਵਰਿੰਦਰ ਸੌਰੀ, ਭੂਆ ਦੇ ਵੱਲੋਂ ਨਾ ਮੈਂ ਮਾਫ਼ੀ ਮੰਗਦੀ ਹਾਂ, ਮੈਂ ਤੁਹਾਨੂੰ ਦੱਸਿਆ ਸੀ ਨਾ ਇਹ ਥੋੜ੍ਹੇ ਜਿਹੇ ਸਾਈਕੋ ਨੇ। ਉਹ ਚੱਲ ਕੋਈ ਗੱਲ ਨਹੀਂ, ਪਰ ਇੰਨਾ ਦੱਸ ਦਿਓ ਜਦੋਂ ਮੈਂ ਇੱਥੇ ਆਵਾਂ ਨਾ ਆ ਮੈਨੂੰ ਦਿਖਣੇ ਨਹੀਂ ਚਾਹੀਦੇ। ਹਾਏ
देखिए बुआ जी ये थोड़े जोग नहीं है मुंडा तुसी ने कोई बुढ़ा ठेरा पाल लो फिर इन्हू घर ना पढ़ दे नहीं नहीं मैं ब्याह करूंगी वरिंदर अंदर डैडी बैठे तुसी डैडी को जाओ मैं हुणे आई एक शब्द भी ना बोली भूआ चुप करके बह जा ना साडी बेइज्जती करवा तू की कहूगा मुंडा सही गल है तेरे पोत्यां वर्गा सी ओह तू आप ही तो कहा सी वी ये मुंडा पट ला होर की करदी मैं केड़े खुश डिग्गा ए भी दस दो मैनू मम्मी मेरे मगर पई रहिंदी है भी इहदे नाल व्याह करवा दो तू इहदे मगर पई रहिंदी है मेरा इहदे नाल व्याह करवा दो ना तो मेरे भाई आखे लगे ना भाभी लगे मैं सोचा सी मेरी भतीजी लग जू ना तू लगे हुण मैं की करां फिर अज मम्मी घरे नहीं ना हैगी जे घरे हुंदी तां दिंदी तैनू तूफ हाले तक आई भी नहीं 12 बज के आ जाण दे मम्मी नू फिर मैं भांडी मांजी जाऊंगी इत्थे भूआ करा दांगे तेरा व्याह मैं तेरे नाल वादा करदी आं पर किसे बुढ़े ठेरे नाल तेरे वर्गे नाल बुढ़े वड्डे नाल नहीं मैं कराउंदी लै हां मैं नहीं कराउणा पिया मैं तां उत्थे वग जांदी आं मेरा व्याह नहीं करदे ओ भागवान ओ किथे है बोलदी नहीं ओ इत्थे मेरा मोबाइल पिया सी किथे आ ओ डैडी मम्मी नू नहीं पता हैगा मैं अंदर बैठी हूं मेरे कोले थोड़ा फोन अंदर आ जाओ अच्छा पुत्ता तेरे कोले है घर से तो फोन ही नहीं लगता यार मैं तो लग गया सी किते मेरा फोन ही ब्लॉक च पा रखा होना पुत्ता तू मेरा फोन लेना तेरे फोन नू की होया डैडी आकाश नू फोन करके देखदी सी मैं कह हो सकदा मेरा फोन ही ब्लॉक च पा रखा होवे पर थोड़े वाले फोन तो भी नहीं फोन लगता लगता नहीं कि चक्या नहीं लगता ही नहीं डैडी मैं तो लगता उन्हें सिम ही कढ़ के तोड़ती ना तुसी घरे गए सी पुत्त उदों मिलिया नहीं किथे डैडी मैं तो टेंशन लगी पई है कल तो दी मम्मी भी मैनू बहुत कुछ बोली है ओ कोई नहीं पुत्ता बुढ़िया का तो सुभा ही हुंदा तू उहदा ना गुस्सा कर जे हुण तेरे नाल आकाश सीधा है तो कोई गल नहीं इहदे बुढ़िया मगर नहीं लगी दा हुंदा पुत्ता डैडी आकाश दा सीधा फेर होऊगा जे आकाश नाल मैं कोई गल कीती होऊगी कल दा तो फोन बंद आ रहा है जे उहदी मम्मी ने जाके माड़ा जिहा कहा भी दस दो अके मेरा मुंडा तां जी बाहर पढ़ाई करन गया उहदा मुंडा बाहर पढ़ाई करन क्यों जाऊगा ओ बाहर पढ़ाई करन ही गया होना पुत्त हुण नौकरी मिल गई उहनूं नौकरी दा कोई बंदोबस्त करदा फिरदा हो पता नहीं डैडी पर उहदी मम्मी ने ना कोई राह नहीं दित्ता हंकारी फिरदी सी भी 100% तो हाले नौकरी मिली भी नहीं तो इन्ना हंकार करदी है हंकार तो मैनू करना चाहिए सी अपनी जमीन दा करदी ओ फिरदी है ओ बुढ़िया दे माज ने थोड़े हुंदे पुत्त ये छेती पैर छड्ड जांदियां ने भांडा छोटा सी थोड़े जे दाने पैण लग गए वध मैनू लगदा कोई गल नहीं तू फिकर ना करती ए फिकर क्यों ना करां डैडी मैं ਤੁਸੀਂ ਨਾ ਮੰਮੀ ਕੋਲੇ ਨਾਲ ਨਾਲ ਗੱਲ ਕਰਿਓ ਕੀ ਕਰਦੇ ਨੇ ਮੰਮੀ ਬਾਹਰ ਮੰਮੀ ਤਾਂ ਤੇਰੀ ਪਤਾ ਹੀ ਨਹੀਂ ਮੈਂ ਤਾਂ ਬੋਰ ਬੂਰ ਮਾਰ ਕੇ ਆ ਗਿਆ ਪਤਾ ਨਹੀਂ ਕਿੱਥੇ ਫਿਰਦੀ ਹੈ ਚਲ ਧੀਏ ਤੂੰ ਤਿਆਰ ਹੋਈ ਬੈਠੀ ਫਿਰ ਕਾਲਜ ਵਗ ਜਾ ਹੁਣ ਨਹੀਂ ਡੈਡੀ ਕਾਲਜ ਨਹੀਂ ਮੈਂ ਜਾਣਾ ਹੈਗਾ ਹੁਣ ਮੈਂ ਕਾਲਜ ਕੀ ਲੈਣ ਜਾਊਂਗੀ ਮੇਰੀ ਵਜ੍ਹਾ ਕਾਰਨ ਆਕਾਸ਼ ਨੇ ਵਿਚਾਰੇ ਨੇ ਆਪਣੀ ਪੜ੍ਹਾਈ ਵਿੱਚ ਹੀ ਛੱਡਤੀ ਉਹਦੀ ਮੰਮੀ ਨਾਲੇ ਮੈਨੂੰ ਬਹੁਤ ਕੁਛ ਬੋਲੀ ਹੈ ਮੇਰੇ ਤਾਂ ਜਮਾ ਹੀ ਨਹੀਂ ਦਿਲ ਕਰਦਾ ਨਾਲੇ ਜੇ ਜਾਊਂਗੀ ਫਿਰ ਵਰਿੰਦਰ ਕਹੂਗਾ ਮੇਰੇ ਨਾਲ ਚੱਲ ਲੈ ਧੀਏ ਤੂੰ ਉਹਦੇ ਪਿੱਛੇ ਪੜ੍ਹਾਈ ਥੋੜ੍ਹੀ ਛੱਡਣੀ ਹੈ ਨਾਲੇ ਉਹਨੂੰ ਨੌਕਰੀ ਮਿਲ ਗਈ ਤਾਂ ਪੜ੍ਹਾਈ ਛੱਡਤੀ ਉਹਨੇ ਹੁਣ ਪੜ੍ਹਾਈ ਉਹਨੇ ਕੀ ਕਰਨੀ ਹੈ ਅਤੇ ਨੌਕਰੀ ਵੀ ਤੈਨੂੰ ਤਾਂ ਮਿਲੂ ਜੇ ਤੂੰ ਪੜ੍ਹਾਈ ਕਰੇਂਗੀ ਉਹਦੇ ਪਿੱਛੇ ਲੱਗ ਕੇ ਉਹਦੀ ਪੜ੍ਹਾਈ ਨਾ ਛੱਡ ਧੀਏ ਕਾਲਜ ਜਾ ਮੇਰੀ ਧੀ ਦੇਖਦੇ ਹਾਂ ਡੈਡੀ ਪਰ ਮੈਨੂੰ ਤਾਂ ਆਕਾਸ਼ 'ਤੇ ਬਹੁਤ ਤਰਸ ਆਉਂਦਾ ਉਹ ਮੈਨੂੰ ਪਤਾ ਵਿਚਾਰਾ ਦਿਲ ਦਾ ਮਾੜਾ ਨਹੀਂ ਹੈਗਾ ਉਹ ਤੈਨੂੰ ਹੀ ਤਰਸ ਆਉਂਦਾ ਤੁਸੀਂ ਕੁੜੀਆਂ ਭੋਲੀਆਂ ਹੁੰਦੀਆਂ ਪੁੱਤ ਉਹਦਾ ਨੌਕਰੀ ਮਿਲ ਗਈ ਉਹਦਾ ਭੱਜਿਆ ਫਿਰਦਾ ਉਹਨੂੰ ਤਾਂ ਕੋਈ ਫਿਕਰ ਨਹੀਂ ਤੂੰ ਭੋਲੀ ਹੈ ਚਲੋ ਦੇਖਦੇ ਡੈਡੀ ਦੇਖਣਾ ਕੀ ਹੈ ਕਾਲਜ ਜਾ ਮੇਰੀ ਧੀ ਨਹੀਂ ਦੇਖੀ ਜਾਊਗੀ ਡੈਡੀ ਨਾਲੇ ਜੇ ਮੈਂ ਕਾਲਜ ਜਾਣ ਵਾਸਤੇ ਫਿਰ ਤਿਆਰ ਹੋਈ ਨਾ ਐਵੇਂ ਵਰਿੰਦਰ ਨੇ ਆ ਕੇ ਫਿਰ ਫਾਨਾ ਅੜਾ ਲੈਣਾ ਵਿੱਚ ਮੰਨਿਆ ਕਿ ਵਰਿੰਦਰ ਆਪਦੀ ਜਗ੍ਹਾ ਤੇ ਬਹੁਤ ਸਿਆਣਾ ਹੈ ਤੇ ਸੁਲਝਿਆ ਹੋਇਆ ਮੁੰਡਾ ਪਰ ਫਿਰ ਵੀ ਡੈਡੀ ਉਹਦੀ ਮਾਂ ਤਾਂ ਪਹਿਲੀ ਨਹੀਂ ਮੈਨੂੰ ਵੇਖ ਕੇ ਜਰੀ ਪਤਾ ਆਸ਼ਕ ਤੋਂ ਬਿਨਾਂ ਨਹੀਂ ਬੋਲੀ ਮੈਨੂੰ ਕਹਿੰਦੀ ਤੇਰਾ ਆਸ਼ਕ ਹੈ ਇਹ ਉਹ ਧੀਏ ਦੁਨੀਆ ਤਾਂ ਬਹੁਤ ਕੁਛ ਕਹਿੰਦੀ ਹੈ ਪਰ ਜਿਹੜੇ ਤੂੰ ਇਦੋਂ ਪਹਿਲਾਂ ਜਿਹੜੀ ਪੜ੍ਹਾਈ ਕੀਤੀ ਹੈ ਮੀਹਾਂ ਵਿੱਚ ਗਈਆਂ ਹਨੇਰੀਆਂ 'ਚ ਗਈਆਂ ਕਿੰਨੀ ਤਕਲੀਫ ਨਾਲ ਕਾਲਜ ਸਕੂਲ 'ਚ ਪਹੁੰਚਦੀ ਰਹੀ ਹੈ ਉਹ ਸਾਰੀ ਤੇਰੀ ਬੇਕਾਰ ਹੁੰਦੀ ਹੈ ਹੁਣ ਇਹ ਕੰਮ ਨਾ ਕਰ ਕਾਲਜ ਤੂੰ ਜਾ ਮੇਰੀ ਧੀ ਮੇਰੇ ਆਖੇ ਲੱਗ ਚਲੋ ਠੀਕ ਹੈ ਡੈਡੀ ਮੈਂ ਬੱਸ 'ਤੇ ਚਲੀ ਜਾਂਦੀ ਹਾਂ ਫਿਰ ਹਾਂ ਵਧੀਆ ਰਹੇਗੀ ਪੁੱਤ ਕਾਲਜ ਨਾ ਛੱਡ ਮੇਰੇ ਆਖੇ ਆ ਲਓ ਤੁਹਾਡਾ ਫੋਨ ਮੈਂ ਆਈ ਮੈਂ ਤਾਂ ਫੋਨ ਕਰਨਾ ਸੀ ਪੁੱਤ ਕਿਸੇ ਨੂੰ ਚੱਲ ਚੰਗਾ ਬਾਗ ਜੀ ਕਾਲਜ ਮੇਰੀ ਧੀ ਕਰੀਆਂ ਚਾਚੀ ਹਾਂ ਪੁੱਤ ਕਰੀਆਂ ਆ ਜਾ ਕਿਵੇਂ ਚਾਚੀ ਠੀਕ ਹੈ ਪੁੱਤ ਬਹਿ ਜਾ
ਮੈਂ ਆਕਾਸ਼ ਭਾਈ ਨੂੰ ਫੋਨ ਲਾਉਂਦਾ ਰਹੀ ਨਾ ਫੋਨ ਲੱਗੇ ਨਾ ਕਦੇ ਦਾ ਫੋਨ ਆਇਆ ਹੈਗਾ। ਅੱਛਾ, ਆਕਾਸ਼ ਨੇ ਤਾਂ ਪੁੱਤ ਨੰਬਰ ਬਦਲ ਲਿਆ ਆਪਦਾ। ਕਿਉਂ? ਉਹ ਤੈਨੂੰ ਪਤਾ ਤਾਂ ਹੈ ਸਾਰੀ ਗੱਲ ਦਾ। ਅੱਛਾ, ਉਹਦੇ ਕਰਕੇ? ਹਾਂ। ਅੱਛਾ, ਤਾਂ ਉਹਨੇ ਨੰਬਰ ਬਦਲ ਲਿਆ, ਉਹ ਪੁਰਾਣਾ ਕਰਤਾ ਬੰਦ ਆਪਦਾ। ਅੱਛਾ, ਹਾਂ। ਤੈਨੂੰ ਕੋਈ ਕੰਮ ਸੀ ਇੱਦਾਂ ਹੀ? ਨਾ, ਉਈ ਬਸ ਮੈਂ ਪੁੱਛ ਲੈਂਦੇ ਹਾਲ ਚਾਲ ਆ ਕਿਵੇਂ ਆ। ਅੱਛਾ, ਲੈ ਮੈਂ ਤੈਨੂੰ ਨੰਬਰ ਦੇ ਦਿੰਦੀ ਹਾਂ, ਤੇ ਤੂੰ ਐਂ ਕਰ ਪੁੱਤ, ਇਹ ਨੰਬਰ ਨਾ ਕਿਸੇ ਕੋਲ ਜਾਣਾ ਨਹੀਂ ਚਾਹੀਦਾ। ਨਾ ਨਾ, ਮੈਂ ਕਹਿੰਦਾ ਨਾ। ਲੈ ਲੈ, ਉਹ ਤਾਂ ਮੈਨੂੰ ਬੋਲਣਾ ਨਹੀਂ ਆਉਂਦਾ, ਮੈਂ ਇਹਦੇ 'ਚ ਉਹ ਕਰ ਦਿੰਦੀ ਹਾਂ। ਆਊਗਾ ਕਦੋਂ ਫਿਰ, ਕਿੰਨੇ ਦਿਨ ਤੱਕ ਆਊਗਾ? ਉਹ ਹਜੇ ਥੋੜ੍ਹਾ ਲੱਗੂਗਾ ਟਾਈਮ ਉਹਨੂੰ। ਆਹ ਲੈ ਪੁੱਤ, ਮੇਰੀ ਗੱਲ ਸੁਣ, ਨੰਬਰ ਦੇਈ ਨਾ ਕਿਸੇ ਨੂੰ। ਠੀਕ ਹੈ ਜੀ। ਠੀਕ ਹੈ, ਆਪਦੇ ਕੋਲ ਹੀ ਰੱਖੀ, ਹਜੇ ਉਹਨੂੰ ਲੱਗੂਗਾ ਟਾਈਮ। ਅੱਛਾ, ਹਾਂ। ਤੁਹਾਡੇ ਲਵਾਇਆ ਜਾਂਦਾ ਫੋਨ ਫਾਨ? ਹਾਂ, ਮੈਨੂੰ ਕਰ ਲੈਂਦਾ ਹੁੰਦਾ ਫੋਨ ਫਾਨ ਤਾਂ। ਅੱਛਾ, ਹੋਰ ਠੀਕ ਠਾਕ ਰਹਿੰਦਾਗਾ? ਠੀਕ ਠਾਕ ਆ, ਵਧੀਆ। ਤੁਸੀਂ ਠੀਕ ਰਹਿੰਦੇ ਹੋ? ਠੀਕ ਹੈ ਪੁੱਤ, ਟਾਈਮ ਪਾਸ ਕਰੀ ਜਾਂਦੇ ਹਾਂ ਬਸ। ਚੱਲ ਕੋਈ ਨਹੀਂ, ਆ ਜਾਓ ਥੋੜ੍ਹੇ ਦਿਨ ਤੱਕ। ਹਾਂ, ਚੱਲ ਤੂੰ ਐਂ ਕਰੀ, ਹਾਂ, ਲੈ ਜੀ ਸਬਜ਼ੀ, ਚੰਗਾ ਮੈਂ ਬਣਾ ਕੇ ਸਬਜ਼ੀ ਤੈਨੂੰ ਬਾਜ ਮਾਰੂੰਗੀ। ਲੈ ਜੂਗਾ, ਕੋਈ ਨਹੀਂ। ਹੋਰ ਤੇਰੀ ਮੰਮੀ ਵਰਗੇ ਠੀਕ ਹੈ? ਹਾਂ, ਸਾਰੇ ਵਧੀਆ ਨੇ। ਨਾਲੇ ਕਹਿੰਦੇ ਦੀ ਮਾਰਾ ਗੇੜਾ ਚਾਚੀ ਲਵੇ, ਨਾਲੇ ਮਹਾ ਨੰਬਰ ਲੈ, ਨੰਬਰ ਤਾਂ ਹੈ ਨਹੀਂ ਗਾ। ਦੇਖ ਪੁੱਤ, ਤੈਨੂੰ ਯਕੀਨ ਕਰਕੇ ਨੰਬਰ ਦਿੱਤਾ ਗਾ, ਗਾਹਾਂ ਨਾ ਪਹੁੰਚੇ ਨੰਬਰ ਇਹ। ਨਾ ਨਾ ਚਾਚੀ, ਤੂੰ ਬੇਫਿਕਰ ਰਹਿ, ਕਿਸੇ ਨੂੰ ਦਿੰਦਾ ਮੈਂ ਨੰਬਰ। ਆ ਚਲੋ, ਉਹ ਤਾਂ ਠੀਕ ਹੈ, ਤੇ ਚਾਹ ਬਣਾਵਾਂ? ਚਾਹ ਪੀ ਕੇ ਬੈਠੀ। ਚਾਹ ਨਹੀਂ ਮੈਂ ਪੀਣੀ ਹੈਗੀ, ਬਸ ਅਸੀਂ ਪੁੱਛਣ ਆਏ ਸੀਗਾ, ਨੰਬਰ ਤਾਂ ਮਹਾ ਨਾਲ ਲੱਗਦਾ ਨਹੀਂ ਹੈਗਾ। ਅੱਛਾ, ਕੋਈ ਨਹੀਂ, ਤੂੰ ਲਾ ਲਈ, ਪੁੱਛ ਲਈ ਸੁੱਖ ਸੰਦ, ਕੋਈ ਗੱਲ ਨਹੀਂ। ਹਾਂ, ਪੁੱਛੂ, ਹੱਥ ਨਹੀਂ ਲਾਊ ਫੋਨ ਫਿਰ ਮੈਂ। ਠੀਕ ਹੈ, ਚਾਹ ਬਣਾ ਲੈਂਦੀ ਥੋੜ੍ਹੀ ਜੀ। ਨਾ ਨਾ ਚਾਚੀ, ਮੈਂ ਚੱਲ ਦਾਂਗਾ। ਚੱਲ ਚੰਗਾ। ਹਾਂ ਠੀਕ, ਮਾਰ ਜਾ ਕਰ ਗੇੜਾ ਪੁੱਤ। ਹਾਂ ਹਾਂ, ਕੋਈ ਨਹੀਂ, ਆ ਜਾ ਕਰੂੰਗਾ। ਲੈ, ਇਹੀ ਜਵਾਕ ਚੰਗਾ ਜਿਹੜਾ ਆ ਕੇ ਮੇਰਾ ਦੁੱਖ ਸੁੱਖ ਪੁੱਛ ਜਾਂਦਾ ਗਾ ਇੱਥੇ। ਹੋਰ ਤਾਂ ਕੋਈ ਨਹੀਂ, ਨਾ ਕੋਈ ਰਿਸ਼ਤੇਦਾਰ ਆਉਂਦਾ, ਨਾ ਕੋਈ ਭੈਣ ਭਾਈ ਆਉਂਦਾ, ਵੀ ਜਿਹਦੇ ਕੋਲ ਬੰਦਾ ਢਿੱਡ ਹੌਲਾ ਕਰ ਲੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵਰਿੰਦਰ। ਹੋ ਗਏ ਰੈਡੀ? ਹਾਂ, ਤੁਸੀਂ ਚਾਹ ਪਾਣੀ ਪੀਣਾ ਤਾਂ ਪੀ ਸਕਦੇ ਹੋ, ਪਰ ਅੱਜ ਨਾ ਮੈਂ ਬੱਸ ਤੇ ਜਾ ਰਹੀ ਹਾਂ ਕਾਲਜ। ਬੱਸ ਤੇ ਕਿਉਂ? ਉਹ ਮੈਂ ਛੱਡ ਦੂੰਗਾ, ਮੈਂ ਉਧਰ ਤਾਂ ਜਾਣਾ। ਵਰਿੰਦਰ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਮੈਨੂੰ ਪਤਾ ਤੁਸੀਂ ਬਹੁਤ ਸਿਆਣੇ ਮੁੰਡੇ ਹੋ, ਤੇ ਤੁਹਾਡੇ ਸਾਹਮਣੇ ਕੱਲ ਨਾ ਆਕਾਸ਼ ਦੀ ਮੰਮੀ ਨੇ ਕੀ ਕੁਝ ਬੋਲਿਆ ਆਪਾਂ ਨੂੰ, ਤੇ ਮੈਨੂੰ ਐਵੇਂ ਲੱਗਦਾ ਕਿ ਆਪਣਾ ਨਾ ਹੁਣ ਇਕੱਠੇ ਜਾਣਾ ਕੋਈ ਵਧੀਆ ਗੱਲ ਨਹੀਂ ਹੈਗੀ। ਉਹ ਚਲੋ, ਮੈਨੂੰ ਤਾਂ ਐਂ ਸੀਗਾ, ਮੈਂ ਡੇਲੀ ਜਾਂਦਾ ਹੀ ਆ, ਮੈਂ ਤੁਹਾਨੂੰ ਉੱਥੇ ਡ੍ਰੌਪ ਕਰ ਦਿੰਦਾ, ਬਾਕੀ ਹੁਣ ਇਸ ਮਾਮਲੇ 'ਚ ਮੈਂ ਕੀ ਕਹਿ ਸਕਦਾ। ਨਹੀਂ ਵਰਿੰਦਰ, ਥੈਂਕ ਯੂ ਸੋ ਮੱਚ, ਤੁਸੀਂ ਮੇਰੇ ਵਾਸਤੇ ਇੰਨਾ ਸੋਚਿਆ, ਪਰ ਤੁਹਾਨੂੰ ਪਤਾ ਤਾਂ ਹੈਗਾ ਮੈਂ ਤਾਂ ਆਲਰੇਡੀ ਬਹੁਤ ਬਦਨਾਮ ਹੋ ਚੁੱਕੀ ਹਾਂ ਆਕਾਸ਼ ਦੇ ਤੇ ਉਹਦੀ ਮੰਮੀ ਦੇ ਸਾਹਮਣੇ। ਤੁਸੀਂ ਜਾਓ ਪਲੀਜ਼, ਤੁਸੀਂ ਵੈਸੇ ਸਾਡੇ ਘਰੇ ਜੀ ਸੱਦ ਕੇ ਆ ਸਕਦੇ ਹੋ, ਪਰ ਮੈਂ ਕਾਲਜ ਤੁਹਾਡੇ ਨਾਲ ਨਹੀਂ ਜਾਣਾ, ਮੈਂ ਬੱਸ ਤੇ ਚਲੀ ਜਾਊਂਗੀ। ਥੈਂਕ ਯੂ ਸੋ ਮੱਚ। ਚਲੋ ਲਵਪ੍ਰੀਤ, ਜਿਵੇਂ ਤੁਹਾਨੂੰ ਸਹੀ ਲੱਗਦਾ, ਕਦੇ ਫਿਰ ਮਿਲਦੇ ਹਾਂ, ਧਿਆਨ ਰੱਖਿਓ ਠੀਕ ਹੈ ਆਪਣਾ। ਕੀ ਕਰਾਂ ਮੈਂ, ਵਰਿੰਦਰ ਵੀ ਵਿਚਾਰਾ ਆਪਣੀ ਜਗ੍ਹਾ 'ਤੇ ਤਾਂ ਸਿਆਣਾ ਮੁੰਡਾ ਹੈ, ਪਰ ਮੈਂ ਵਰਿੰਦਰ ਨਾਲ ਰਹਿ ਕੇ ਨਾ ਐਵੇਂ ਮੇਰੇ ਤਾਂ ਆਕਾਸ਼ ਦਾ ਰਿਲੇਸ਼ਨ ਨਹੀਂ ਖਰਾਬ ਕਰਨਾ ਚਾਹੁੰਦੀ। ਇੱਕ ਮੈਂ ਨੰਨੂ ਨੂੰ ਫੋਨ ਕੀਤਾ ਸੀ ਵੀ ਆਕਾਸ਼ ਦਾ ਨੰਬਰ ਲੈ ਕੇ ਉਹਦੀ ਮੰਮੀ ਤੋਂ ਮੈਨੂੰ ਫੜਾ ਜਾ, ਅਤੇ ਉਹ ਹਾਲੇ ਤੱਕ ਨਹੀਂ ਆਇਆ। ਮੈਂ ਸ਼ੀਸ਼ੇ ਦੀ ਆਕਾਸ਼ ਨੂੰ ਕਾਲ ਕਰਾਂ ਅਤੇ ਸੌਰੀ ਫੀਲ ਕਰਾਂ ਇਸ ਤੋਂ ਪਹਿਲਾਂ ਕਿ ਰਿਸ਼ਤਾ ਖਰਾਬ ਹੋ ਜੇ, ਨਾਲੇ ਬਾਅਦ ਵਿੱਚ ਕੁਝ ਵੀ ਹੋ ਜੇ। ਕਹਿੰਦੇ ਨੇ ਕੁੜੀਆਂ ਦੀ ਗਲਤੀ ਹੈ, ਮੰਨਿਆ ਕਿ ਮੈਂ ਇੱਥੇ ਇੱਕ ਛੋਟੀ ਜਿਹੀ ਗਲਤੀ ਹੋਈ ਹੈ, ਮੈਂ ਵਰਿੰਦਰ ਨਾਲ ਕਾਲਜ ਚਲੀ ਗਈ, ਆਕਾਸ਼ ਨੇ ਥੋੜ੍ਹੇ ਜਿਹੀ ਗੱਲ ਪਿੱਛੇ ਮੇਰੇ 'ਤੇ ਡਾਊਟ ਕੀਤਾ, ਅਤੇ ਫਿਲਹਾਲ ਤਾਂ ਮੈਂ ਕਾਲਜ ਜਾਵਾਂ, ਵਧੀਆ ਜੇ ਕਾਲਜ ਦੇ ਵਿੱਚ ਮੈਨੂੰ ਨੰਬਰ ਮਿਲ ਜਾਵੇ ਤਾਂ।